ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੋਂ ਆਏ ਹਾਂ ਜੀ ਔਰ ਸਾਡੀ ਉੱਥੇ ਰੋਜ਼ ਬਿੰਨ ਹੈਗਾ ਇੱਕ ਬੱਸ ਚੱਲਦੀ ਹੈ ਫਿਲਹਾਲ 8 ਵਜੇ ਸਵੇਰੇ ਰਾਇਲ ਹੋਟਲ ਸਰਹੰਦ ਤੋਂ ਅਤੇ ਸ਼ਾਮ ਨੂੰ 5 ਵਜੇ ਇੱਥੋਂ ਜਦੋਂ ਕਾਨਫਰੰਸਾਂ ਬੰਦ ਹੋ ਜਾਂਦੀਆਂ ਉਸ ਤੋਂ ਬਾਅਦ ਵਾਪਸ ਚਲੇ ਜਾਂਦੀ ਹੈ ਜਿਸ ਵੀ ਮਾਈ ਭਾਈ ਨੇ ਆਉਣਾ ਹੋਵੇ ਅਸੀਂ ਫੋਨ ਨੰਬਰ ਦੱਸ ਦਾਂਗੇ ਇਹ ਦੱਸ ਦੇਣਗੇ ਉਹ ਡਰਾਈਵਰ ਨੂੰ ਫੋਨ ਕਰ ਲਿਆ ਤੁਸੀਂ ਚੜ ਸਕਦੇ ਹੋ ਜਿੱਦਣ ਇੱਕ ਬੱਸ ਹੁਣ ਫੁੱਲ ਆਉਂਦੀ ਹੈ 2 ਬੱਸਾਂ 3 ਬੱਸਾਂ 4 ਬੱਸਾਂ ਜਿੰਨੀ ਦੇ ਸੰਘਰਸ਼ ਚੱਲਦਾ ਅਸੀਂ ਰੋਜ਼ ਉਨੀਆਂ ਹੀ ਬੱਸਾਂ ਲਾ ਦਾਂਗੇ ਇੰਨਾ ਕਹਿੰਦੇ ਹਾਂ ਔਰ ਇੱਕੋ ਮਿੰਟ ਮਿਲਿਆ ਇੱਕ ਅਪੀਲ ਕਰਨੀ ਹੈ ਹਸਰੀਆ ਜਿੱਥੇ ਜਿੱਥੇ ਮੋਦੀ ਦੀ ਫੋਟੋ ਪੰਜਾਬ ਹਿੰਦੁਸਤਾਨ 'ਚ ਲੱਗੀ ਹੈ ਅਤੇ ਸ਼ਾਹ ਦੀ ਲੱਗੀ ਹੈ ਜੇ ਮੇਰੀ ਗੱਲ ਨਾਲ ਸਹਿਮਤ ਹੋਵੋ ਤਾਂ ਦੋ ਹੱਥ ਖੜ੍ਹੇ ਜ਼ਰੂਰ ਕਰ ਦਿਓ ਵੀ ਉਹਨਾਂ ਦੀ ਫੋਟੋ ਦੇ ਉੱਤੇ ਹਰਾ ਝੰਡਾ ਲਾ ਦਿਓ ਉਹਨਾਂ ਦੀਆਂ ਫੋਟੋਆਂ ਸਾਰੀਆਂ ਲਾ ਦਿਓ ਇੰਨੀ ਇੱਕ ਅਪੀਲ ਮੇਰੀ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁੱਖੀ ਸਿੱਧੂ ਜੀ ਇਹਨਾਂ ਦੇ ਨਾਲ ਨੇ ਉਹ ਵੀ ਇਹਨਾਂ ਦੇ ਨਾਲ ਹੀ ਹੁੰਦੇ ਨੇ ਉਹ ਆ ਜਾਣ ਇੱਕ ਮਿੰਟ ਵਾਸਤੇ ਉਹ ਵੀ ਸੰਗਤਾਂ ਦੇ ਦਰਸ਼ਨ ਕਰ ਲੈਣ ਸੁੱਖੀ ਸਿੱਧੂ ਜੀ ਸਤਿ ਸ੍ਰੀ ਅਕਾਲ ਸੋ ਇੰਨੀ ਸੰਗਤ ਦੇ ਦਰਸ਼ਨ ਕਰਕੇ ਮਾਣ ਮਹਿਸੂਸ ਹੋ ਰਿਹਾ ਪੰਜਾਬ ਤੇ ਜਿਹਨੇ ਇਹ ਮੋਰਚਾ ਸ਼ੁਰੂ ਕੀਤਾ ਗੁਰੂ ਵਸਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਿਰਫ ਇਸ ਜ਼ਾਲਮ ਸਰਕਾਰ ਦੇ ਲਈ ਦੋ ਲਾਈਨਾਂ ਕਹਿਣੀਆਂ ਨੇ ਲੰਬਾ ਨਹੀਂ ਮੇਰੇ ਨਾਲ ਮੈਨੂੰ ਬੇਨਤੀ ਮੇਰੀ ਬੇਨਤੀ ਹੈ ਕਿ ਮੇਰੇ ਨਾਲ ਥੋੜ੍ਹਾ ਥੋੜ੍ਹਾ ਉਹ ਲਫ਼ਜ਼ਾਂ ਨੂੰ ਗੁਣਗੁਣਾਇਓ ਬਹੁਤਾ ਕਲਾਕਾਰ ਕਰਨੀ ਸ਼ਬਦ ਕਹਿਣ ਲੱਗਿਆ ਕਾਨੂੰਨ ਵੀ ਜ਼ਾਲਮ ਦਾ ਸਰਕਾਰ ਵੀ ਜ਼ਾਲਮ ਦੀ ਕਾਨੂੰਨ ਵੀ ਜ਼ਾਲਮ ਦਾ ਸਰਕਾਰ ਵੀ ਜ਼ਾਲਮ ਦੀ ਹੱਕ ਮਿਲਣ ਕਿਸਾਨਾਂ ਨੂੰ ਹੱਕ ਮਿਲਣ ਕਿਸਾਨਾਂ ਨੂੰ ਤਾਂ ਹਾਰ ਹੈ ਜ਼ਾਲਮ ਦੀ ਹੱਕ ਮਿਲਣ ਕਿਸਾਨਾਂ ਨੂੰ ਤਾਂ ਹਾਰ ਹੈ ਜ਼ਾਲਮ ਦੀ ਸਾਡੇ ਗੁਰਾਂ ਦੀ ਬੇਅਦਬੀ ਕੁੱਟਮਾਰ ਕਿਸਾਨਾਂ ਦੀ ਸਾਡੇ ਗੁਰਾਂ ਦੀ ਬੇਅਦਬੀ ਸਾਜਿਸ਼ ਬੇਈਮਾਨਾਂ ਦੀ ਅਸੀਂ ਕਈ ਵਾਰੀ ਅੜਪੰਨੀ ਅਸੀਂ ਕਈ ਵਾਰ ਅੜਪੰਨੀ ਸਰਕਾਰ ਹੈ ਜ਼ਾਲਮ ਦੀ ਕਾਨੂੰਨ ਵੀ ਜ਼ਾਲਮ ਦਾ ਸਰਕਾਰ ਹੈ ਜ਼ਾਲਮ ਦੀ ਹੱਕ ਮਿਲਣ ਕਿਸਾਨਾਂ ਨੂੰ ਤਾਂ ਹਾਰ ਹੈ ਜ਼ਾਲਮ ਦੀ ਤਾਂ ਹਾਰ ਹੈ ਜ਼ਾਲਮ ਦੀ ਤਾਂ ਹਾਰ ਹੈ ਜ਼ਾਲਮ ਦੀ ਇਹ ਹਾਰ ਹੈ ਜ਼ਾਲਮ ਦੀ ਹੁਣ ਹਾਰ ਹੈ ਜ਼ਾਲਮ ਦੀ ਬੜੇ ਸੋਹਣੇ ਹਾਲ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਮੋਦੀ ਸਰਕਾਰ ਮੋਦੀ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਬਹੁਤ ਬਹੁਤ ਹੁਣ ਮੈਂ ਅਗਲਾ ਬੁਲਾਰਾ ਐਸ
संगतां दे दर्शन करन। मेरी बुलारियां नूं बेनती है कि ये जिहड़ी स्टेज है जिवें कि आपां नूं पता है कि इत्थे कुछ साडे किसानां दीआं जिहड़ियां डैथ भी हो चुकियां ने, चाहे किसे कारण करके होईआं ने। ते सरबत दे भले दा इक साडी स्कीम है जिहदे विच साडे जिन्ने भी फौजी शहीद हुंदे ने असीं उहनां नूं 10,000 रुपया महीने की पेनशन लगाउंदे आ। सो जिन्ने सिंह इत्थे शहीद होए ने ट्रस्ट वल्लों 10,000 रुपया महीना उहनां दी पेनशन अज मैं अनाउंस करदा। सो इन्ना ही कहिंदा होइआ मैं खिमा दा जाचक हाँ। किसान एकता, किसान एकता। थैंक यू जी। जस्सा सिंह ने जिन्हां ने राष्ट्रपति अवार्ड वापस किया उन्हां दे नाल शमशेर सिंह जी भी ने। मैं गुंज करदा भी एक मिनट वास्ते जस्सा सिंह जी इंस्पैक्टर साहब आ जाण स्टेज ते। वाहगुरु जी का खालसा, वाहगुरु जी की फतेह। पुलिस महकमे 40 साल नौकरी करने तो बाद हुण तां मैं 10 साल तो रिटायर हाँ। डॉक्टर एस पी सिंह राय नाल सरबत दा भला चैरिटेबल ट्रस्ट सेवावां निभा रहे हाँ। तो अज कल इन्हें मैनू सारे भारत का प्रधान बनाया होया है। किसान मोर्चे की हामी भरते हुए, क्योंकि असी भी किसान हाँ, किसानी भी करते हैं, किसानों के पुत्र हाँ। तो जोड़े काले कानून बनाए ने सेंटर सरकार ने, किसानों के टोटली खिलाफ ने। एक भी लाइन इन्हों किसानों के हक च है नहीं गी। ये सिर्फ कारपोरेट घराणा के हक च बनाए हुए ने, उत्तों सिर्फ किसानी कसून ने, बिचों सारे कारपोरेट घराणा के हक च बनाए हुए। असी उन्होंने विरोध करते हैं। उस विरोध को मुख रखते हुए अज मैं आपका भारत के राष्ट्रपति वालों 26 जनवरी 1995 में मिला है राष्ट्रपति मैडल भारत सरकार को वापस करने का ऐलान करदा। वाहगुरु जी का खालसा, वाहगुरु जी की फतेह।